ਉਹਨਾਂ ਨੂੰ ਵੀ ਲੱਗਦਾ ਹੈ ਕਿ ਜਿੱਥੇ ਅਸੀਂ ਰਿਸ਼ਤਾ ਪੱਕਾ ਕਰਤਾ ਉੱਥੇ ਸਾਡੇ ਬੱਚੇ ਖੁਸ਼ ਰਹਿਣਗੇ। ਤੇ ਬਾਵੇ ਮੈਂ ਤਾਂ ਤੈਨੂੰ ਲਾਸਟ ਗੱਲ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੇ ਹੋਰ ਕੋਈ ਹੱਲ ਹੈਗਾ ਤਾਂ ਤੂੰ ਦੱਸ ਦੇ, ਕਿਉਂਕਿ ਮੈਂ ਵੀ ਨਹੀਂ ਰਾਜ਼ੀ ਵੀ ਮੈਂ ਉੱਥੇ ਵਿਆਹ ਕਰਾਵਾਂ। ਉਹਦਾ ਯਾਰ ਤੂੰ ਬੜੀਆਂ ਗੱਲਾਂ ਕਰਦਾ ਜੀ ਕੁੜੀ, ਮੈਂ ਹੁਣ ਫਿਰ ਗੱਲਾਂ ਦਾ ਕੀ ਕਰਾਂ ਇਹਦਾ, ਕਹਿੰਦਾ ਕੋਕੇ ਲਾਉਣਾ ਪੱਕੇ ਲਾਉਣਾ ਹੈ, ਪੱਟ ਤੇ ਕਿਸੇ ਨੇ ਅੰਦਰ ਕਿਸੇ ਤੇ ਕੌਣ ਪੜਿਆ, ਬਸ ਬਚੋਲਿਆ ਉਹ ਯਾਰ, ਹੋਰ ਇਹੀ ਪਾਰਟੀ ਤੇਰੇ ਕੋਲ ਬੇਇੱਜ਼ਤੀ ਹੋ ਗਿਆ, ਮੇਰਾ ਤਾਂ ਸਾਲਾ ਘਰ ਪਹਿਲਾਂ ਹੀ ਉੱਜੜ ਗਿਆ ਨਾ ਵਸਣ ਤੋਂ। ਕਰਾਂ ਕੀ ਬਈਆ ਇਹਦਾ, ਹੁਣ ਮੇਰਾ ਤਾਂ ਬਥੇਰਾ ਜੀ ਕਰਦਾ ਸੀਗਾ, ਮੈਂ ਤਾਂ ਸਿਰੇ ਲਾਤੀ ਸੀ, ਉਹ ਤਾਂ ਬਥੇਰੇ ਕਹਿੰਦੇ ਕੜਾ ਅਕਲ ਨੂੰ ਆ ਕਰ ਨੂੰ ਕੀ ਕਰਿਆ ਫਿਰ, ਹੈ ਚੱਲ ਭਈ ਨਾ ਪਈ, ਹੁਣ ਮੈਂ ਕਿਹੜਾ ਤੇ ਤੂੰ ਮੰਗਦਾ, ਹੁਣ ਤਾਂ ਤੈਨੂੰ ਪਾਈ ਤਾਂ ਹਾਰਾਣੀ ਹਾਰ ਪਾਵਾਂਗੇ, ਤੈਨੂੰ ਪੈ ਦੀ ਇੱਕ ਗੱਲ ਨਹੀਂ ਦੱਸੋ ਕੋਈ ਸਿਰੇ ਚੜੀ, ਚੱਲ ਚੰਗਾ ਹੋਰ ਦੇਖ ਲਾਂਗੇ ਕੋਈ ਗੱਲ, ਮੈਂ ਤਾਂ ਇਹੀ ਕਹਿਣਾ ਸੀ ਹੁਣ ਫੋਨ, ਚੰਗਾ ਆਹੋ ਕੋਈ ਨਾ ਬਾਈ, ਫਿਰ ਕੀ ਹੋ ਗਿਆ ਯਾਰ, ਬਹੁਤ ਕੁਛ ਹੋ ਗਿਆ। ਮਾਂ ਮਾਂ, ਹਾਂ ਬੇ ਤੂੰ ਕਿੱਥੇ ਗਿਆ ਸੀ ਬੇ, ਨਾ ਤੇਰਾ ਫੋਨ ਖੁੱਲਾ, ਮੈਂ ਮਰੀ ਜਾਂਦੀ ਇੱਥੇ ਤੜਪ ਤੜਪ ਕੇ ਵੀ ਪਤਾ ਨਹੀਂ ਕਿੱਥੇ ਹੈਗਾ, ਫੋਨ ਕਾਹਤੋਂ ਬੰਦ ਕਰ ਲਿਆ। ਮਾਂ ਸਾਰੀ ਗੱਲ ਦੱਸਦਾ, ਕੋਮਲ ਆਹੀ ਦਿਨ ਬਾਕੀ ਰਹਿੰਦਾ ਸੀ ਦੇਖਣ ਨੂੰ, ਕੌਣ ਹੈ ਕਿੱਥੋਂ ਲਿਆ ਚੱਕ ਕੇ ਕੀਤੀ ਹੈ। ਮਾਂ ਉਹੀ ਕੁੜੀ ਜਿਹਦੇ ਬਾਰੇ ਤੇਰੇ ਨਾਲ ਮੈਂ ਗੱਲ ਕਰੀ ਸੀ, ਕੋਮਲ। ਅੱਛਾ ਮੈਂ ਗੱਲ ਤਾਂ ਕਰ ਲਈ ਸੀ, ਆਪ ਮਹਾਰੇ ਵਿਆਹ ਵੀ ਕਰਾ ਲਿਆ, ਐਡੀ ਕੀ ਅੱਗ ਲੱਗੀ ਸੀ ਮੈਂ ਤੈਨੂੰ, ਮਾੜਾ ਮੋਟਾ ਇੱਜ਼ਤ ਦਾ ਖਿਆਲ ਤਾਂ ਕਰ ਲੈਂਦਾ, ਪਿਓ ਦਾਦੇ ਦੀ ਇੱਜ਼ਤ ਵੱਢ ਕੇ ਰੱਖਤੀ, ਨਾਲੇ ਆ ਮੈਂ ਸਰੀਕੇ ਚ ਗੱਲਾਂ ਕਰਦੀ ਸੀ ਵੱਡੀਆਂ ਵੱਡੀਆਂ, ਮੈਂ ਆਪਦੇ ਪੁੱਤ ਦਾ ਵਿਆਹ ਕਰੂੰ, ਸਾਰੇ ਪਿੰਡ ਨੂੰ ਬਰਾਤ ਲੈ ਕੇ ਜਾਊਂਗੀ, ਸੋਨੂੰ ਮੈਂ ਪੂਰੇ ਸ਼ੌਂਕ ਨਾਲ ਵਿਆਹ ਦਿਖਾਉ, ਵੇ ਸਾਰੇ ਸ਼ੌਂਕਾਂ ਦੇ ਪਾਣੀ ਫਿਰਤਾ, ਕਰਤੀ ਪੱਟੀ ਮੇਸ ਨੀ, ਇਹਨੂੰ ਤਾਂ ਨਹੀਂ ਸੀ ਕੋਈ, ਤੂੰ ਤਾਂ ਦੇਖ ਲੈਂਦੀ ਆਪਦੇ ਪਿਓ ਦਾਦੇ ਦਾ ਮਾੜਾ ਮੋਟਾ ਫਰੋਲ ਲੈਂਦੀ ਅੱਗਾ ਪਿੱਛਾ, ਆ ਗਈ ਮੂੰਹ ਚੱਕ ਕੇ ਦੇ ਮਾਗਰਾ, ਮਾਂ ਪਿਓ ਦੀ ਇੱਜ਼ਤ ਨੂੰ ਲਾਤਾ ਦਾਗ। ਮਾਂ ਕਾਹਤੋਂ ਬੋਲੀ ਜਾਂਦੀ ਆ ਤੂੰ, ਉਹ ਮੇਰਾ ਕਿਹੜਾ ਦਿਲ ਕਰਦਾ ਸੀਗਾ ਵੀ ਉਹਨੂੰ ਇਸ ਤਰ੍ਹਾਂ ਘਰੇ ਲੈ ਕੇ ਆਵਾਂ, ਮੇਰੀ ਵੀ ਤਾਂ ਸ਼ੌਂਕ ਸੀ ਨਾ ਵੀ ਗੱਜ ਵੱਜ ਕੇ ਵਿਆਹ ਕਰਾਵਾਂ, ਹਾਲਾਤ ਕੁਛ ਇਹੋ ਜਿਹੇ ਬਣ ਗਏ ਤਾਂ ਕਰਕੇ ਆ ਸਟੈਪ ਚੱਕਣਾ ਪਿਆ ਮੈਨੂੰ। ਹੋਰ ਥੋੜੀ ਆਰਤੀ ਤਾਰਾਂ ਖੜ ਕੇ ਆ ਦੱਸਾਂ ਕਮਾਂਡ ਜੀ ਆ ਕੇ ਵੀ ਮੇਰੇ ਮੁੰਡੇ ਨੇ ਲਾਤਾ ਰੰਗ। ਚੱਲ ਬਸ ਕਰ ਮਾਂ, ਜੀ ਤਾਂ ਕਰਦਾ ਖੜੀ ਖੜੋਤੀ ਮਰ ਜਾ, ਇਹੋ ਜਿਹੀ ਲਾਦ ਨਾਲ ਤਾਂ ਔਤ ਨੂੰ ਪੁੱਤੇ ਹੀ ਚੰਗੇ, ਪੁੱਤੇ ਦੇ ਨੇ ਬਾਹਰ ਲਿਕਣ ਨਾਲ ਦੁੱਬਰ ਕਰਤਾ, ਦੱਸ ਕੀ ਤਰੀਕੇ ਚ ਮੂੰਹ ਦਿਖਾਉਂਗੀ ਵੀ ਮੇਰੀ ਲਾਤ ਇਹੀ ਜਿਹੀ ਲਿਕਈ, ਮੈਨੂੰ ਤਾਂ ਭੋਰਾ ਵਿਸ਼ਵਾਸ ਨਹੀਂ ਸੀ ਮੇਰਾ ਪੁੱਤ ਇਹ ਲਿਕਣ, ਲੋਕਾਂ ਕੋਲੇ ਗੱਲਾਂ ਕਰਦੀ ਸੀ, ਮੇਰਾ ਜਵਾਕ ਤਾਂ ਬਾਹਲਾ ਹੀ ਸਿਆਣਾ, ਮੇਰਾ ਬਾਵਾ ਮੇਰੇ ਬਾਵੇ ਵਰਗਾ ਕਿਹੜਾ ਬਣ ਜੂ, ਸੱਚੀ ਕੋਈ ਆਸ ਗਵਾਂਢ ਚ ਵੀ ਨਹੀਂ ਸੁਣਿਆ ਇਹੋ ਜਿਹਾ ਜਿਹੜਾ ਮੇਰਾ ਬਾਵਾ ਕਰਕੇ ਆਇਆ ਭਾ। ਓਏ ਕੋਮਲ ਜਰ ਚੁੱਪ ਕਰ ਜਾ, ਕਾਹਤੋਂ ਰੋਈ ਜਾਨੀ ਆ ਤੂੰ, ਚੁੱਪ ਹੋ ਬਾਵੇ
ਮੈਨੂੰ ਲੱਗਦਾ ਪਾਪਾ ਵਿਆਹ ਕਰਵਾ ਕੇ ਗਲਤੀ ਕਰ ਲਈ। ਮੈਨੂੰ ਮੰਮੀ ਨੇ ਕਦੇ ਐਕਸੈਪਟ ਹੀ ਨਹੀਂ ਕਰਨਾ ਜਿਹੜੇ ਹਿਸਾਬ ਨਾਲ ਉਹ ਗੁੱਸੇ 'ਚ ਬੋਲੇ ਨੇ। ਓਏ ਨਹੀਂ ਨਹੀਂ, ਉਹ ਮੰਮੀ ਦਾ ਨਾ ਸੁਭਾਅ ਹੀ ਇੱਦਾਂ ਦਾ, ਉਹਨਾਂ ਦਾ ਨਾ ਕਦੇ ਕਦੇ ਬੀਬੀ ਵੱਧ ਜਾਂਦਾ ਤਾਂ ਕਰਕੇ ਤੈਨੂੰ ਆਹ ਗੁੱਸੇ 'ਚ ਬੋਲ ਗਏ। ਪਰ ਤੂੰ ਜਮਾਂ ਫਿਕਰ ਨਾ ਕਰ, ਜਦੋਂ ਤੇਰੇ ਨਾਲ ਮੈਂ ਖੜਾ ਨਾਲੇ ਇਸ ਘਰੇ ਤੈਨੂੰ ਮੈਂ ਲੈ ਕੇ ਆਇਆ ਤਾਂ ਉਹ ਮੇਰਾ ਫਰਜ਼ ਬਣਦਾ ਕਿ ਤੈਨੂੰ ਇਸ ਘਰੇ ਇੱਜ਼ਤ ਮਾਣ ਪੂਰਾ ਮਿਲੇ। ਹੁਣ ਤੂੰ ਨਾਲੇ ਰੋ ਨਾ, ਚੁੱਪ ਹੋ ਜਾ, ਤੈਨੂੰ ਸੌਣ ਲੱਗੇ ਮੇਰੀ। ਉਹ ਨਾਲੇ ਮੰਮੀ ਵੀ ਤਾਂ ਆਪਦੀ ਥਾਂ 'ਤੇ ਸਹੀ ਆ ਨਾ ਯਾਰ, ਉਹਦੇ ਵੀ ਤਾਂ ਆਪਦੇ ਕੋਈ ਸੁਪਨੇ ਸੀਗੇ, ਉਹਦੇ ਵੀ ਚਾਅ ਸੀਗੇ ਵੀ ਮੇਰਾ ਇਕੱਲਾ ਇਕੱਲਾ ਮੁੰਡਾ ਮੈਂ ਉਹਦਾ ਵਧੀਆ ਢੰਗ ਨਾਲ ਵਿਆਹ ਕਰਾਂ। ਪਰ ਹੁਣ ਹਾਲਾਤ ਇਹੋ ਜਿਹੇ ਹੋ ਗਏ ਸੀਗੇ, ਆਪਣਾ ਵੀ ਕੋਈ ਕਸੂਰ ਨਹੀਂ ਹੈਗਾ ਕੋਮਲ, ਆਪਾਂ ਵੀ ਕੀ ਕਰਦੇ। ਪਰ ਤੂੰ ਹੁਣ ਨਾ ਜਮਾਂ ਪਰਵਾਹ ਨਾ ਕਰ, ਜ਼ਿੰਦਗੀ ਦੇ ਹਰ ਦੁੱਖ ਸੁੱਖ ਦੇ ਵਿੱਚ ਨਾ ਮੈਂ ਤੇਰੇ ਨਾਲ ਖੜਾ। ਉਹ ਫਤਿਹ ਬਾਈ ਕਿਉਂ ਆਪਣਾ ਪੇਟ ਖਰਾਬ ਕਰ ਰਹੇ ਹਾਂ ਯਾਰ, ਪੀ ਪੀ ਕੇ ਦਾਰੂ ਯਾਰ, ਕੋਈ ਚੰਗੀ ਗੱਲ ਆ ਯਾਰ ਇਹ? ਹੋਰ ਕੀ ਕਰਾਂ, ਚੰਗੀ ਤਾਂ ਮੇਰੇ ਨਾਲ ਹੋਈ ਨਹੀਂ। ਸਾਲਾ ਹੱਥ ਆਈ ਵਾਈ ਚੀਜ਼ ਲੈ ਗਿਆ ਕੋਈ ਕੱਢ ਕੇ। ਉਹ ਯਾਰ ਜਿਹੜਾ ਕਿਸਮਤ ਹੁੰਦਾ ਨਾ ਚੰਗੇ ਵਾਸਤੇ ਹੁੰਦਾ, ਮੈਂ ਤਾਂ ਇੱਕ ਗੱਲ ਇਹ ਕਰਨਾ ਹੁੰਦਾ, ਇਹ ਕਿਸਮਤ ਦੀਆਂ ਗੱਲਾਂ ਨਾ ਬੁਜ਼ਦਲਾਂ ਦੇ ਮੂੰਹ ਸੋਹਣੀਆਂ ਲੱਗਦੀਆਂ ਨੇ, ਤੇਰੇ ਮੂੰਹ 'ਚੋਂ ਨਹੀਂ। ਨਾ ਮੈਂ ਕੋਈ ਬੁਜ਼ਦਲ ਹਾਂ, ਤੂੰ ਪਤਾ ਕਰ ਕਿਹੜਾ ਸਾਲਾ ਮੇਰੇ ਜੜਾਂ 'ਚ ਬੈਠਿਆ, ਜੇ ਜਾਨੋ ਨਾ ਮਾਰਿਆ ਨਾ ਤਾਂ ਮੈਨੂੰ ਵੀ ਫਤਿਹ ਨਾ ਕਹੀ। ਉਹ ਬਾਈ ਫਤਿਹ ਗੱਲ ਸੁਣ, ਉਹ ਤਾਂ ਮੈਂ ਪਤਾ ਕਰ ਲੂੰਗਾ, ਪਰ ਜਿਹੜੇ ਹਿਸਾਬ ਨਾਲ ਤੂੰ ਦਾਰੂ ਪੀ ਰਹੀ ਆ ਮੈਨੂੰ ਤਾਂ ਨਹੀਂ ਲੱਗਦਾ ਵੀ ਤੇਰਾ ਸਮਾਂ ਜ਼ਿਆਦਾ ਆ, ਕਿਤੇ ਪਹਿਲੀ ਨਾ ਟਪਕ ਜੀ ਯਾਰ, ਦਾਰੂ ਪੀ ਜਾ ਨਾ ਡੰਗਰਾਂ ਵਾਂਗੂ ਯਾਰ। ਕਿਧਰੇ ਨਹੀਂ ਮਰਦਾ ਮੈਂ ਉਹ ਦਾਰੂ ਨਾਲ, ਤੂੰ ਬਸ ਪਤਾ ਕਰ ਲਾ ਤੈਨੂੰ ਜਿਹੜਾ ਕੰਮ ਕਹਿਤਾ ਨਾ ਉਹ ਕਰ। ਉਹ ਯਾਰ ਕਰ ਲੂੰਗਾ ਫਤਿਹ ਬਾਈ ਯਾਰ, ਇੱਥੇ ਬੈਠਾ ਕਰੇਗਾ ਯਾਰ, ਦਾਰੂ ਪੀਣਾ ਤਾਂ ਛੱਡਦਾ ਨੀਗਾ ਯਾਰ। ਹੋਰ ਕੀ ਡੰਗਰਾਂ ਵਾਂਗੂ ਪੀ ਜਾਂਦਾ ਉਦੋਂ ਹੀ ਭਰ ਲੈਣਾ ਘਰੋਂ, ਕੋਈ ਚੰਗੀ ਗੱਲ ਆ ਇਹ? ਐਂ ਵਾਸਤੇ ਕੱਢੀ ਸੀ ਵੀ ਡੰਗਰਾਂ ਵਾਂਗੂ ਪੀ ਚੱਲੋ, ਚੱਲ ਹੋਇਆ ਬੰਦੇ ਨੇ ਇੱਕ ਦੋ ਪੈਗ ਲਾ ਲੈ ਚੱਲ ਠੀਕ ਆ, ਸ਼ਾਂਤੀ ਮਿਲ ਗਈ ਦਿਮਾਗ ਨੂੰ, ਜਦੋਂ ਜੀ ਕਰਦਾ ਤੂੰ ਉਹਦੀ ਘਰੋਂ ਭਰ ਲੈਣਾ। ਬਈ ਸ਼ਾਂਤੀ ਤਾਂ ਹੁਣ ਉਦੀ ਮਿਲੂ ਜਿੱਦਾਂ ਤੇਰੀ ਭਰਜਾਈ ਆਪਣੇ ਵਿਹੜੇ 'ਚ ਝਾਂਜਰਾਂ ਛਣਕਾਉਂਦੀ ਫਿਰੂ, ਨਹੀਂ ਉਨਾ ਟਾਈਮ ਅਈ ਪਿਉ। ਉਹ ਬਾਈ ਪਾਗਲ ਨਾ ਹੋ, ਠੀਕ ਆ ਨਾ, ਕੀ ਮਿਲਦਾ ਕੱਚੀ ਪੀਣ ਨਾਲੇ ਫੜਾ ਨਾਲ ਇੱਧਰ ਚੈਨ ਮਿਲਦਾ। ਓਏ ਦਿਲਾਸਾ ਦਿੰਦੀ ਇਹ ਮੈਨੂੰ, ਦਿਲਾਸਾ ਦਿੰਦੀ ਆ ਜਿਹੜਾ ਮੈਂ ਦੇ ਰਿਹਾ, ਮੇਰਾ ਤਾਂ ਭੌਂਕੇ ਪਰ ਉਈ ਜਾਂਦਾ ਨਾ। ਤੂੰ ਕੀ ਕਹਿ ਰਿਹਾ, ਕਰ ਲੂੰ ਪਤਾ, ਐਂ ਕਰ ਲੂੰ ਫਲਾਣਾ ਕਰ ਲੂੰ, ਹੁੰਦਾ ਕੁਛ ਨਹੀਂ, ਇੱਥੇ ਬੈਠਾ ਮੈਨੂੰ ਇਹ ਬਸ ਭਾਸ਼ਣ ਦੇਈ ਜਾਂਦਾ। ਓ ਯਾਰ ਕਰ ਲੂੰਗਾ, ਆ ਦਾਰੂ ਜੀ ਨਾ ਪੀ, ਠੀਕ ਨਾ, ਕਦੇ ਹੁਣ ਆ ਤਾਂ ਫੜਾ ਜਾ ਬੱਪਣਾ ਰਹਿ ਯਾਰ, ਪੇਟ ਦਾ ਪੀਣ ਲੱਗ ਰਿਹਾ ਦਾਰੂ, ਇੱਕ ਵਾਰੀ ਹੋਇਆ ਚੱਲ ਬੰਦੇ ਨੇ ਪੀ ਲਈ ਯਾਰ, ਫਿਰ ਕਹਿੰਦਾ ਵੱਡੇ ਭਾਈ ਨੂੰ ਨੀ ਬੋਲਦਾ, ਜੇ ਬੰਦਾ ਬੋਲੇ ਨਾ ਹੋਰ ਕੀ ਕਰੇ। ਸੱਚ ਨਾਲੇ ਗੱਲ ਸੁਣ ਲਾ, ਹੁਣ ਦੁਬਾਰਾ ਫਿਰ ਨਾ ਘਰੇ ਵਗਦੀ, ਫਿਰ ਚੱਕ ਕੇ ਫਿਰ ਭਰ ਲਿਆ ਮੈਂ ਬੋਤਲ। ਮੈਂ ਤਾਂ ਘਰੇ ਜਾਂਦਾ ਨੀ, ਉੜੀ ਬੈਠਾ, ਤੂੰ ਮੇਰੀ ਗੱਲ ਸੁਣ ਲੈ, ਮੇਰੇ ਕੋਲ ਹੁਣ ਉਦੋਂ ਹੀ ਆਈ ਜਦੋਂ ਸੁਨੇਹਾ ਲੈ ਕੇ ਆਏਗਾ ਵੀ ਪਤਾ ਲੱਗ ਗਿਆ ਤੈਨੂੰ। ਉਹ ਪਰ ਬਾਈ ਮੈਂ ਕਰ ਲੂੰ, ਕਰ ਲੂੰਗਾ, ਠੀਕ ਆ ਨਾ, ਤੈਨੂੰ ਸੌਵਾਂ ਮੇਰੀ ਹੁਣ ਨਾ ਪੀ ਯਾਰ, ਠੀਕ ਆ ਨਾ। ਚੰਗਾ ਯਾਰ, ਹੁਣ ਤਾਂ ਸਾਲੀ ਉਈ ਨੀ ਚੜ੍ਹਦੀ, ਚੜ੍ਹਦੀ ਨਾਲੇ ਹੋਰ ਇਹ ਵੀ ਸਾਲੀ ਖੁਸ਼ੀ 'ਚ ਚੜ੍ਹਦੀ ਹੁੰਦੀ, ਗਮ 'ਚ ਨੀ ਚੜ੍ਹਦੀ, ਇਹ ਗਮ 'ਚ ਨੀ ਚੜ੍ਹਦੀ। ਉਹ ਵਗ ਜਾ ਯਾਰ, ਹੁਣ ਆਹ ਦਿਮਾਗ ਸਾਰਾ ਖਾ ਗਿਆ ਜਿਹੜੀ ਪੀਤੀ ਤੇ ਉਹ ਵੀ ਲਾ ਗਿਆ। ਡੈਡੀ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ,
ਤੇ ਤੁਸੀਂ ਮੇਰੀ ਇੱਕ ਗੱਲ ਨਹੀਂ ਮੰਨੀ। ਤੁਸੀਂ ਮੇਰੀ ਖੁਸ਼ੀਆਂ ਵੱਲ ਵੀ ਧਿਆਨ ਨਹੀਂ ਦਿੱਤਾ ਕਿ ਜਿੱਥੇ ਮੈਂ ਵਿਆਹ ਕਰਾਵਾਂਗੀ ਉੱਥੇ ਮੈਂ ਖੁਸ਼ ਰਹਿ ਪਾਵਾਂਗੀ ਜਾਂ ਫਿਰ ਨਹੀਂ। ਮਜਬੂਰਨ ਡੈਡੀ ਮੈਨੂੰ ਆਹ ਕਦਮ ਚੱਕਣਾ ਪਿਆ। ਹੋ ਸਕੇ ਡੈਡੀ ਮੈਨੂੰ ਮਾਫ਼ ਕਰ ਦਿਓ। ਮੈਂ ਮੰਨਦੀ ਹਾਂ ਮੇਰੀ ਗਲਤੀ ਹੈ, ਪਰ ਆਪਣੀ ਬੱਚੀ ਸਮਝ ਕੇ ਮੈਨੂੰ ਮਾਫ਼ ਕਰ ਦਿਓ। ਉਹ ਰਾਜਾ ਓਏ ਕੀ ਕਰਦਾ ਉਹ ਬਾਈ? ਉਹ ਤੂੰ ਬੱਲ, ਮੈਂ ਇਹ ਨਾ ਕਰਾਂ ਤੇ ਹੋਰ ਕੀ ਕਰਾਂ? ਉਹ ਯਾਰ ਤੂੰ ਇਹ ਥੋੜੀ ਕਰਦੇ ਹੁੰਦੇ ਨੇ, ਤੂੰ ਐਂ ਦੱਸ। ਉਹ ਇਹ ਮੁਸੀਬਤਾਂ ਦਾ ਕੋਈ ਹੱਲ ਨਹੀਂ ਹੁੰਦਾ ਬਾਈ, ਮੈਂ ਕਰਾਂ ਨਾ ਕੋਈ। ਯਾਰ ਤੂੰ ਮੰਨੀ ਦੀ ਹੁੰਦੀ ਹੈ, ਕੋਈ ਗੱਲ ਨਹੀਂ ਛੱਡ ਪਰਾਂ ਤੂੰ, ਜਿਹੜੀ ਹੋ ਗਈ ਹਵਾ ਗਈ ਯਾਰ, ਐਂ ਦੱਸ ਤੂੰ ਬੋਲਾ ਭਾਈ। ਹੁਣ ਮਰਨਾ ਥੋੜੀ ਹੈ, ਮਰਨਾ ਨਹੀਂ ਭਾਈ, ਮੈਂ ਕਿਹੜਾ ਮੂੰਹ ਲੈ ਕੇ ਪਿੰਡ ਜਿਹਾ ਉਹਨੇ ਕਰਤਾ ਕਰਤਾ, ਠੀਕ ਹੈ ਛੱਡ। ਮੈਂ ਮੈਨੂੰ ਐਂ ਦੱਸ, ਜਿਹੜੀ ਗੱਲ ਲਾਈ ਦੀ ਹੁੰਦੀ ਤੂੰ ਐਂ ਮੰਨ ਵੀ ਤੇਰੇ ਕਣੀ ਉਹ ਮਰ ਗਈ। ਮਰਨੀ ਗਈ ਬਾਈ, ਮੈਂ ਕਿਹੜਾ ਮੂੰਹ ਲੈ ਕੇ ਪਿੰਡ 'ਚ ਫਿਰੂੰਗਾ? ਫਿਰ ਤੂੰ ਐਂ ਦੱਸ, ਮਰਨਾ ਹੱਲ ਹੈ ਮੁਸੀਬਤਾਂ ਦਾ? ਇਹ ਤਾਂ ਪੈਂਦੀਆਂ ਹੀ ਰਹਿੰਦੀਆਂ ਨੇ ਮੁਸੀਬਤਾਂ ਤਾਂ ਪੈਂਦੀਆਂ ਰਹਿੰਦੀਆਂ ਨੇ ਬਾਈ। ਮੈਂ ਤੇਰੀ ਗੱਲ ਮੰਨਦਾ, ਮੈਂ ਮੰਨਦਾ ਵੀ ਵੱਡੀ ਗੱਲ ਹੈ, ਵੱਡੀ ਬੇਇੱਜ਼ਤੀ ਹੈ, ਬਾਹਰ ਸਾਰੇ ਪਿੰਡ 'ਚ ਨੱਕ ਵੱਢ ਗਈ ਬਾਈ, ਸਮਝ ਗਿਆ? ਪਰ ਕੋਈ ਗੱਲ ਨਹੀਂ, ਹੌਸਲਾ ਰੱਖੀ ਦਾ, ਕੁਛ ਵੀ ਨਹੀਂ ਦੇਖਿਆ ਮੇਰੇ ਕਨੀ ਯਾਰ। ਮੈਂ ਯਾਰ ਮੰਨਦਾ ਐ ਨਹੀਂ ਦੇਖਿਆ, ਪਾਉ ਗੱਲ ਤੇ ਮਿੱਟੀ ਪਾਉ, ਤੇਰੇ ਨਾਲੋਂ ਵੱਡੀ ਬੇਇੱਜ਼ਤੀ ਮੇਰੀ ਯਾਰ। ਬਾਈ ਮੈਂ ਤਾਂ ਦੋ ਚੋਂ ਨਿਕਲਦੀ ਇਹਦੀ ਗੱਲ ਯਾਰ, ਕਰਾਂ ਤਾਂ ਭਾਈ ਕੱਢਣੀ ਪਊ ਯਾਰ, ਦੇਖ ਤੈਨੂੰ ਵੀ ਪਤਾ ਇਹ ਤਾਂ ਦੇਖ ਕੱਢਣੀ ਪਊਗੀ ਰਾਜ। ਨਾ ਬਾਈ ਹਾਂ, ਆਹ ਚੀਜ਼ ਇਹ ਮਰਨਾ ਹੱਲ ਥੋੜੀ ਹੈ ਯਾਰ, ਜਦੋਂ ਆਪਣੇ ਘਣੀ ਨਹੀਂ ਦੇਖਿਆ ਉਹਨੇ ਆਪਾਂ ਕਿਉਂ ਦੇਖੀਏ? ਉਹ ਤਾਂ ਠੀਕ ਹੈ ਤੇਰੀ ਗੱਲ, ਜਿਵੇਂ ਉਹਨੂੰ ਠੀਕ ਲੱਗਿਆ ਆਪਦੀਆਂ ਮੌਜਾਂ ਮਾਰੇ, ਹੁਣ ਆਪਾਂ ਐਂ ਥੋੜੀ ਮਰਨਾ ਵਾਲੇ ਭਾਈ ਉਹਦੇ ਪਿੱਛੇ, ਸਮਝ ਗਿਆ ਗੱਲ? ਉਹ ਨਹੀਂ ਕਮਲੇ ਬਣਨਾ, ਚੱਲ ਚੱਲ। ਕਮਲੀ ਜੀ ਸੁੱਤੀ ਹੋ ਪਈ ਆ, ਉੱਠੀ ਨਹੀਂ। ਕੋਮਲ, ਓ ਕੋਮਲ ਖੜਾ ਹੋ ਪੁੱਤਰ, ਦਿਨ ਤਾਂ ਦੇ ਕਿੱਡਾ ਚੜ ਗਿਆ, ਸੁੱਤੀ ਪਈ ਆ ਹਜੇ ਤੱਕ ਤੂੰ? ਉਹ ਤੇਰੇ ਵਾਸਤੇ ਚਾਹ ਲੈ ਕੇ ਆਇਆ ਮੈਂ। ਉਹ ਮੈਂ ਆ, ਸੁਪਨਾ ਨਹੀਂ ਆ ਰਿਹਾ ਤੈਨੂੰ? ਹਕੀਕਤ 'ਚ ਮੈਂ ਤੇਰੇ ਸਾਹਮਣੇ ਬੈਠਾ। ਕੋਈ ਗੱਲ ਨੀ, ਹੌਲੀ ਹੌਲੀ ਤੈਨੂੰ ਟਾਈਮ ਲੱਗੂ ਇਸ ਘਰ 'ਚ ਐਡਜਸਟ ਹੋਣ ਲਈ, ਤੂੰ ਪਰਵਾਹ ਨਾ ਕਰ ਇਸ ਗੱਲ ਦੀ। ਮੰਮੀ ਮੰਮੀ ਗੁੱਸਾ ਕਰਨਗੇ ਕਿ ਮੈਨੂੰ ਉੱਠਣ 'ਚ ਲੇਟ ਹੋ ਗਿਆ। ਉਹ ਤੈਨੂੰ ਕਿਹਾ ਤਾਂ ਹੈਗਾ, ਮੰਮੀ ਦਾ ਤਾਂ ਸੁਭਾਅ ਏਦਾਂ ਦਾ, ਗੁੱਸਾ ਕਰਦੇ ਨੇ ਕਰੀ ਜਾਂਦੇ, ਬਾਲੀ ਦੀ ਗੱਲ ਆ, ਦਿਲ ਤੇ ਲਾਉਣ ਦੀ ਲੋੜ ਨਹੀਂ। ਨਾਲੇ ਮੇਰੀ ਗੱਲ ਸੁਣ ਲੈ, ਪਹਿਲਾਂ ਤਾਂ ਪੀ ਤੂੰ ਚਾਹ, ਫਿਰ ਨਹਾ ਧੋ ਕੇ ਰੈਡੀ ਹੋ ਜਾ, ਆਪਾਂ ਬਾਹਰ ਘੁੰਮਣ ਚੱਲਾਂਗੇ। ਬਾਹਰ ਚੱਲਾਂਗੇ ਘੁੰਮਣ? ਹਾਂਜੀ ਠੀਕ ਹੈ, ਮੈਂ ਫਟਾਫਟ ਰੈਡੀ ਹੋ ਜਾ। ਨੀਂਦ ਵਧੀਆ ਆ ਗਈ ਸੀ ਰਾਤ? ਨੀਂਦ ਤਾਂ ਬਹੁਤ ਵਧੀਆ ਆ ਗਈ, ਤਾਂ ਹੀ ਤਾਂ ਮੈਨੂੰ ਪਤਾ ਨਹੀਂ ਲੱਗਿਆ ਵੀ ਅਸਲ 'ਚ ਆਪਣਾ ਵਿਆਹ ਹੋ ਗਿਆ, ਮੈਨੂੰ ਤਾਂ ਇਹੀ ਲੱਗ ਜਾਂਦਾ ਸੀ ਵੀ ਸੁਪਨਾ ਇਹ। ਠੀਕ ਹੈ ਜੀ, ਤੇ ਚਾਹ ਤੁਸੀਂ ਆਪ ਬਣਾਈ ਆ? ਚਾਹ ਤਾਂ ਮੰਮੀ ਨੇ ਬਣਾਈ ਆ, ਪਰ ਪਾ ਕੇ ਮੈਂ ਲੈ ਕੇ ਆਇਆ। ਹਾਂਜੀ ਲਿਆ ਦੋ ਫਿਰ, ਕੱਲ ਤੋਂ ਚਾਹ ਤੁਸੀਂ ਬਣਾਉਣੀ ਆ। ਮੈਨੂੰ ਤਾਂ ਆਉਂਦੀ ਨਹੀਂ ਚਾਹ ਬਣਾਉਣੀ। ਚਲ ਕੋਈ ਨਹੀਂ, ਫਿਰ ਮੈਂ ਬਣਾ ਲਿਆ ਕਰੂੰਗਾ। ਮਜ਼ਾਕ ਕਰਦੀ ਆ, ਆਉਂਦੀ ਮੈਨੂੰ ਚਾਹ ਬਣਾਉਣੀ। ਚਲ ਠੀਕ ਹੈ।
ਪੀ ਲੈ, ਛੇਤੀ ਰੈਡੀ ਹੋ ਕੇ ਬਾਹਰ ਆ ਜਾ। ਓਕੇ ਆ ਗਈ, ਹੋ ਗਿਆ ਟਾਈਮ, ਤੈਨੂੰ ਡਿੱਕੀ ਜਾਣੀ ਇੱਥੇ ਬੈਠੀ ਮੈਂ, ਤੇ ਤੂੰ ਪੈਰੀ ਹੱਥ ਲਵਾਉਣ ਨਹੀਂ ਬੈਠੀ। ਮੰਮੀ ਮਾਫ ਕਰ ਦੋ, ਮੈਂ ਲੇਟ ਉੱਠੀ, ਮੈਨੂੰ ਪਤਾ ਮੇਰੀ ਗਲਤੀ ਆ। ਗੱਲ ਸੁਣ ਲੈ ਮੇਰੀ, ਇਹ ਤੇਰੇ ਬਾਪ ਦਾ ਘਰ ਨਹੀਂ ਹੈਗਾ, ਸੁਣ ਗਈ ਗੱਲ, ਇਹ ਤੇਰੇ ਸਹੁਰਿਆਂ ਦਾ ਘਰ ਹੈ, ਜੇ ਤੂੰ ਆਏ ਗਈ ਤਾਂ ਮਾੜਾ ਮੋਟਾ ਲੱਖਣ ਵੀ ਲੈ ਲੈ। ਹਾਂ ਮੰਮੀ ਮੈਨੂੰ ਪਤਾ ਹੈ ਕਿ ਮੇਰਾ ਸਹੁਰਾ ਘਰ ਹੈ, ਪੇਕੇ ਪਰਿਵਾਰ ਨਾਲ ਤਾਂ ਮੈਂ ਕਦੋਂ ਦੀ ਟੁੱਟ ਚੁੱਕੀ। ਹਾਂ ਪੇਕੇ ਘਰ ਤਾਂ ਮੈਂ ਟੁੱਟੀ ਗਈ, ਟੁੱਟੀ ਕਿਹਦੇ ਕਰਕੇ, ਆਪਦੀ ਕਰਤੂਤ ਕਰਕੇ, ਤੂੰ ਆਪ ਤੋੜੇ ਨੇ ਆਪਦੇ ਪੇਕੇ, ਸੁਣ ਗਈ ਗੱਲ, ਨਾਲੇ ਨਾ ਆ ਹੁਣ ਪੇਕਿਆਂ ਦੀ ਆਸ ਨਾ ਕਰੀ, ਹੁਣ ਤਾਂ ਮੇਰੀ ਜੁੱਤੀ ਥੱਲੇ ਰਹਿਣਾ ਪਊਗਾ। ਹੁਣ ਭੁੱਲ ਜਾ ਵੀ ਤੈਨੂੰ ਸੱਸ ਦਾ ਪਿਆਰ ਮਿਲ ਜੂਗਾ ਜਾਂ ਤੈਨੂੰ ਤੇਰੀ ਮਾਂ ਦਾ ਪਿਆਰ ਮਿਲ ਜੂਗਾ, ਹੁਣ ਤਾਂ ਇਕੱਲਾ ਬਾਵੇ ਕਿਣੀ ਨਿਗਾਹ ਰੱਖਿਆ ਕਰੀ, ਆ ਬਾਵਾ ਹੀ ਰੱਖੂ ਤੈਨੂੰ ਪੜੋਸ ਕੇ, ਆ ਛੇਤੀ ਜੁੱਤੀਆਂ ਮੈਂ ਥੋ ਵੀ ਖਾ ਲੂਗਾ। ਤੜਕੇ ਸੁਨੇਹਾ ਉੱਠਿਆ ਕਰ, ਮੈਨੂੰ ਨੀ ਪਤਾ ਤੂੰ 2 ਵਜੇ ਉੱਠਣਾ, 3 ਵਜੇ ਉੱਠਣਾ ਕਿ 4 ਵਜੇ, ਮੈਨੂੰ ਸੂਰਜ ਚੜ੍ਹਨ ਤੋਂ ਪਹਿਲਾਂ ਸਾਰੇ ਕੰਮ ਹੋਏ ਚਾਹੀਦੇ, ਸੁਣ ਗਈ ਗੱਲ, ਨਹੀਂ ਮੈਥੋਂ ਬੁਰਾ ਕੋਈ ਵੀ ਨਹੀਂ ਹੈਗਾ। ਆਪਦੇ ਚਿੱਤ ਨੂੰ ਸੋਚ ਲਈ, ਅੱਜ ਦਾ ਜਿਹੜਾ ਟਾਈਮ ਹੋ ਗਿਆ ਹੋ ਗਿਆ, ਨਾਲੇ ਮੇਰੇ ਮੁਕਣੀ ਨਾ ਚੱਕੀ ਜਾ, ਹੁਣ ਕਿਸੇ ਧੰਦੇ ਲੱਗ ਜਾ ਮਾੜਾ ਮੋਟਾ, ਤੇਰੀ ਨੌਕਰਾਣੀ ਨੀ ਹੈਗੀ ਮੈਂ, ਤੂੰ ਕੋਈ ਸ਼ੇਰਿਆਂ ਨਾਲ ਨੀ ਵਿਆਹ ਕੇ ਲਿਆਂਦੀ, ਲਿਕਲ ਕੇ ਆਈ ਆ, ਲਿਕਲ ਕੇ ਆ, ਦਿਮਾਗ ਚ ਗੱਲ ਰੱਖ ਲਿਆ ਕਰ, ਸੁਣ ਗਿਆ ਕਿ ਸੁਣਾਵਾਂ ਹੋਰ। ਇਹ ਮੇਰਾ ਮੁੰਡਾ ਹੀ ਸੀ ਭੌਂਦੂ, ਆ ਜਿਹੜਾ ਚੁੰਨੀ ਦੇ ਲੜ ਬੰਨ ਲਿਆ ਤਾ ਗੰਢ ਦੇ ਕੇ, ਮੈਨੂੰ ਨੀ ਬੰਨ ਸਕਦੀ। ਵੱਡੀ ਆਈ 18 ਵਜੇ ਉੱਠੂਗੀ, ਬੂਥੜ ਚੱਕ ਕੇ ਪਈ ਰਹਿੰਦੀ ਹੈ, ਕੰਮ ਕਾਰ ਜਿਵੇਂ ਇਹਦੀ ਮਾਂ ਕਰੂਗੀ, ਧਰਤੀ ਪੱਥ ਕੇ ਇਹੋ ਜਿਹੀ ਬਦਕਾਰ ਦੇ ਗਲ ਗੁੱਠਾ ਕਿਉਂ ਨਾ ਦਿੱਤਾ ਪੋਤੜਿਆਂ ਜੀ। ਓ ਮਾਂ, ਉਹ ਤੂੰ ਤੜਕੀ ਬੀਬੀ ਵਧਾ ਲਿਆ ਕਰ ਆਪਦਾ, ਮੈਨੂੰ ਐਂ ਗੱਲ ਦੱਸ ਵੀ ਹਜੇ ਉਹਨੇ ਇੱਕ ਦਿਨ ਹੋਇਆ ਵਿਚਾਰੀ ਇਸ ਘਰੇ ਆਏ ਨੂੰ, ਹੌਲੀ ਹੌਲੀ ਟਾਈਮ ਲੱਗੂ ਤੌਰ ਤਰੀਕੇ ਸਿੱਖਣ ਲਈ ਘਰ ਦੇ, ਤੂੰ ਉਹਦੇ ਮਗਰ ਪੈ ਗਈ ਅੱਜ ਹੀ। ਮੈਂ ਮਗਰ ਪੈਣ ਨੂੰ ਕੀ ਕਹਿਤਾ, ਮੈਂ ਪੈਟਰੋਲ ਡੋਲ ਕੇ ਅੱਗ ਲਾਤੀ ਉਹਨੂੰ ਕਿ ਕੁੱਟਦੀ। ਉਹ ਕਾਟ ਵੀ ਨੀ ਛੱਡੀ ਮਾਂ, ਉਹ ਦੇਖ ਲਾ ਅੰਦਰ ਰੰਮੀ ਜਾਂਦੀ ਆ ਵਿਚਾਰੀ, ਉਹ ਰੰਬੀ ਜਾਂਦੀ ਆ, ਨਾ ਰੰਬੀ ਜਾਵੇ ਆਪਦਾ ਲੱਸਣ ਹੀ ਰੰਬਦੀ ਆ। ਚੰਗੀ ਕਾਢ ਕਰਤੂਤ ਕਰੀ ਆ ਤੁਸੀਂ, ਨਾ ਮੈਨੂੰ ਮੱਤਾਂ ਦੇਣ ਲੱਗ ਜਾਂਦਾ ਹੈ, ਉਹ ਮਾੜਾ ਮੋਟਾ ਪਹਿਲਾਂ ਅਕਲ ਨੂੰ ਹੱਥ ਮਾਰ ਲੈਂਦਾ, ਕੀ ਕਰਨ ਬੈਠਾ ਤੂੰ, ਆ ਸਾਰੇ ਸਰੀਕੇ ਤਾਂ ਊਨੀ ਵੀ ਪਵਾ ਕੇ ਰੱਖਤੀ। ਨਾਲੇ ਗੱਲ ਸੁਣ ਬੇ, ਆ ਇੱਕ ਦਿਨ ਚ ਤੂੰ ਇੰਨਾ ਉਹਦੇ ਮਗਰ ਲੱਗ ਗਿਆ, ਮਾਂ ਨੂੰ ਤਾਂ ਇੱਕ ਵਾਰੀ ਵੀ ਐਂ ਨੀ ਪੁੱਛਿਆ ਮੈਂ ਆ ਕੀ ਉਦਮੂਲ ਕਰਕੇ ਆਉਣਾ ਘਰੇ ਹੈ। ਉਹ ਮਾਂ ਜੇ ਅਸੀਂ ਕੋਈ ਗਲਤੀ ਕਰੀਏ ਤਾਂ ਹੀ ਚੁੱਪ ਚਾਪ ਤੇਰੀਆਂ ਗੱਲਾਂ ਸੁਣੀ ਜਾਂਦੇ ਆ, ਤੂੰ ਮੈਨੂੰ ਐਂ ਦੱਸ ਤੂੰ ਵੀ ਕਿਸ ਦਿਨ ਇਸ ਘਰੇ ਵਿਆਹ ਕੇ ਆਈ ਸੀਗੀ, ਤੈਨੂੰ ਵੀ ਤਾਂ ਟਾਈਮ ਲੱਗਿਆ ਸੀ ਨਾ ਇਸ ਘਰੇ ਸਮਝਣ ਵਾਸਤੇ। ਹਾਂ ਵੀਰ ਮੈਂ ਨਿਕਲ ਕੇ ਨਹੀਂ ਸੀ ਆਈ, ਵਿਆਹ ਕਰਾ ਕੇ ਆਈ ਸੀ, ਬਾਜਿਆਂ ਨਾਲ ਵਿਆਹ ਕੇ ਲਿਆਏ ਸੀ, ਸਾਰਾ ਸਰੀਕਾ ਕਬੀਲਾ ਬਰਾਤ ਗਏ ਸੀ, ਸੁਣ ਗਈ ਗੱਲ, ਆ ਮੇਲਣੀਆਂ ਨਾਲ ਵਿਆਹ ਹੋਏ ਸੀ, ਅੰਗ ਸਾਖ ਸੱਦੇ ਸੀ, ਆ ਤੇਰੇ ਵਾਂਗੂ ਲਿਆ ਕੇ ਬੰਜ ਮੈਂ ਸਾਹਮਣੇ ਸੀ ਖੜਾ ਤਾ ਵੀ ਬਹੂ ਆ ਗਈ। ਉਹ ਚੱਲ ਮਾਂ ਹੁਣ ਜੇ ਇਹ ਕੰਮ ਹੋ ਗਿਆ ਉਹਨੂੰ ਰਹੂ ਤੇ ਇਸ ਕਰੀ ਨਾ, ਹੈਗੀ ਤਾਂ ਤੇਰੀ ਨੂੰਹ ਹੀ ਆ, ਐਂ ਥੋੜੀ ਵੀ ਬਗਾਨੀ ਬੱਜੂਗੀ ਉਹ, ਜਾਂ ਤਾਂ ਤੂੰ ਐਂ ਕਹਿ ਵੀ ਭਾਈ ਹਾਂ ਉਹਨੂੰ ਮੈਂ ਇਸ ਘਰੋਂ ਕੱਢ ਦੂੰਗੀ, ਹੁਣ ਰਹੂ ਤੇ ਇਸ ਕਰੀ ਨਾ, ਉਹ ਉਹਨੂੰ ਆਪੇ ਐਕਸੈਪਟ ਕਰਾਂਗੇ, ਹੋਰ ਦੱਸ ਕੌਣ ਕਰੂਗਾ।
ਤੇ ਮੇਰਾ ਤਾਂ ਜੀ ਕਰਦਾ ਫੜ ਕੇ ਗੁੱਤਣੀ ਉਹਦੀ ਨਾਲੇ ਤੈਨੂੰ ਦੋਨਾਂ ਨੂੰ ਬਾਹਰ ਕਰਦਿਆਂ ਘਰੋਂ ਤੁਹਾਨੂੰ ਮੱਥੇ ਨਾ ਲਾਵਾਂ। ਮੈਨੂੰ ਤਾਂ ਐਂ ਸ਼ਰਮ ਆਉਂਦੀ ਆਪਦੇ ਆਪ ਤੇ ਵੀ ਮੈਂ ਤੈਨੂੰ ਜਨਮ ਦਿੱਤਾ ਆਹ ਕਾੜ ਕਤੂਤ ਵਾਸਤੇ ਵੀ ਮੇਰੇ ਇੰਨੇ ਚਾਲ ਆੜ ਤੇ ਨਾਲੇ ਉਹ ਤਾਂ ਜਿਹੜੇ ਗਏ ਖੂਹ ਚ ਗਏ ਆ ਮੈਨੂੰ ਐਂ ਤਾਂ ਦੱਸ ਦੇ ਵੀ ਕਿਹੜਾ ਮੂੰਹ ਲੈ ਕੇ ਨਿਕਲਾਂ ਬਾਹਰ। ਤੁਸੀਂ ਤਾਂ ਮੈਨੂੰ ਮਾਰਤਾ ਜਿਉਂਦੀ ਨੂੰ। ਉਹ ਕਿਤੇ ਨੀ ਕੁਛ ਹੋਇਆ ਮਾਂ, ਆਹ ਦੁਨੀਆ ਕਰਾਉਂਦੀ ਆ ਵਿਆਹ, ਐਡਾ ਦੱਸ ਕੇ ਸੀ ਕੋਈ ਬਾਲਾ ਵੱਡਾ ਅਪਰਾਧ ਕਰਤਾ, ਉਹ ਕਤਲ ਤਾਂ ਨੀ ਕਰਤਾ ਸੀ ਕਿਸੇ ਦਾ। ਦੁਨੀਆਂ ਵਿਆਹ ਕਰਾਉਂਦੀ ਆ ਵਿਆਹ, ਦੁਨੀਆਂ ਕੱਢ ਕੇ ਨੀ ਲਿਆਉਂਦੀ। ਆ ਵਿੱਚ ਹੈਗੇ ਨੇ ਤੇਰੇ ਵਰਗੇ ਇਕੱਲੇ ਨੇ, ਆ ਜਿਹੜੇ ਮਾਂਗਰ ਲੱਗਦੇ ਨੇ ਤੀਵੀਆਂ ਦੇ। ਨਾ ਗੱਲ ਸੁਣ, ਆ ਹੁਣ ਤੂੰ ਐਂ ਤੁਰਿਆ ਫਿਰੇਗਾ, ਆ ਪੜ੍ਹਾਈਆਂ ਪੜ੍ਹਾਈਆਂ ਤੇਰੀਆਂ ਮੈਂ ਦੇਖ ਲਈਆਂ ਵੀਰ ਬਹੁਤ, ਬਸ ਕਰ ਲਈਆਂ ਤਾਂ ਪੜ੍ਹਾਈਆਂ ਮੇਰੇ ਵਧਾ ਤੇ ਟੋਰੇ ਜਿਹੜੇ ਵਧਾਉਣੇ ਸੀ ਆਪਦਾ। ਚੁੱਪ ਕਰਕੇ ਨਾ ਖੇਤੀ ਦਾ ਕੰਮ ਸਾਂਭ ਲੈ। ਮਾਂ ਖੇਤੀ ਦਾ ਮੈਂ ਕਰ ਲੂੰਗਾ ਪਰ ਪੜ੍ਹਾਈ ਦਾ ਹਜੇ ਮੇਰੀ ਅੱਧ ਵਿਚਕਾਰ ਆ, ਉਹ ਤਾਂ ਪਹਿਲਾਂ ਪੂਰੀ ਕਰਨਾ ਮੈਂ। ਆਹੀ ਪੜ੍ਹਾਈ ਕਰਨੀ ਸੀ ਕਰ ਲਈ ਤੇ ਆਪਦੀ ਕਰਤੂਤ ਦਿਖਾਤੀ। ਮੈਂ ਤਾਂ ਨਾ ਫੀਸ ਭਰਾਂ ਤੇਰੀ ਨਾ ਤੈਨੂੰ ਤੋਰਾਂ ਕਾਲਜ ਕੂਲਜ, ਸੁਣ ਗਈ ਗੱਲ? ਆਪਦਾ ਅੱਜ ਤੋਂ ਮਾਲ ਪਸ਼ੂ ਸਾਂਭ ਤੇ ਨਾਲੇ ਸਾਂਭ ਖੇਤ ਦਾ, ਬਸ ਦੇਖ ਲਈਆਂ ਤੇਰੀਆਂ ਪੜ੍ਹਾਈਆਂ। ਕਰੇਂਗਾ ਤੂੰ ਪੜ੍ਹਾਈਆਂ ਕਰਕੇ ਲੱਗੇਗਾ ਡੀਸੀ। ਕੋਈ ਨਾ ਮਾਂ ਕਰ ਲੂੰਗਾ ਖੇਤੀ ਮੈਂ। ਡੰਡਾ ਤਾਂ ਕਿੱਡਾ ਲੱਗਿਆ ਬੋਲਣ ਨੂੰ, ਕਦੇ ਨੀ ਸੀ ਮੂਹਰੇ ਬੋਲਿਆ। ਆਹ ਇੱਕ ਦਿਨ ਹੋਇਆ ਹਜੇ ਤਾਂ ਭੇ ਉਹਨੂੰ ਐਂ ਵੀ ਨੀ ਪਤਾ ਲੱਗਿਆ ਸਾਡੀ ਰਸੋਈ ਕਿੱਧਰ ਹੈ ਭੇ ਕਿੱਥੇ ਕੀ ਹੈ। ਉਹਨੇ ਤੈਨੂੰ ਇੰਨਾ ਮਹਿੰਗਾ ਲਾ ਲਿਆ ਵੇ, ਮਾਂ ਦੇ ਮੂਹਰੇ ਐਂ ਬੋਲਦਾ ਚਾਵਰ ਚਾਵਰ, ਤੈਨੂੰ ਸ਼ਰਮ ਨੀ ਆਉਂਦੀ? ਮਾਂ ਮੈਂ ਤੇਰੇ ਮੂਹਰੇ ਨੀ ਬੋਲਦਾ, ਮੈਂ ਸਿਰਫ ਤੈਨੂੰ ਇੰਨੀ ਗੱਲ ਹੀ ਕਹੀ ਹੈ ਨਾ ਵੀ ਹਜੇ ਉਹਨੂੰ ਇੱਕ ਦਿਨ ਹੋਇਆ ਇਹਨੂੰ, ਉਹਨੂੰ ਵਿਚਾਰੀ ਨੂੰ ਪਿਆਰ ਨਾਲ ਬੋਲਣਾ, ਉਹਨੂੰ ਕੀ ਪਤਾ ਇਸ ਘਰ ਦੇ ਬਾਰੇ। ਹਾਂ ਜਿਹਾ ਜਿਹਾ ਬੋਧਾ ਪਿੱਛੇ ਵਧਾ ਕੇ ਆਈ ਆ ਕੰਜਰਾ, ਵੇ ਕਲੈਣ ਆ ਉਹੀ ਜੀ ਸਵਾ ਇੱਥੇ ਪਾਊਗੀ ਝਾਟੇ ਚ ਉਹ। ਉਹ ਚੰਗਾ ਮਾਂ ਤੂੰ ਜੋ ਵੀ ਕੁਛ ਕਹਿਣਾ ਹੁੰਦਾ ਨਾ ਤੂੰ ਮੈਨੂੰ ਕਹਿ ਲਿਆ ਕਰ, ਉਹਨੂੰ ਨਾ ਪਰ ਬੋਲਿਆ ਕਰ। ਜੀ ਤਾਂ ਕਰਦਾ ਨਕੌੜਾ ਤੇਰਾ ਕੁੱਟਾ ਵੇ ਕਤੂਤੇ ਦਾ। ਤੂੰ ਨੀ ਹਟਦੀ ਬੋਲਣਾ ਮਾਂ, ਤੂੰ ਨੀ ਹਟਦੀ ਨਾ। ਗਾਲ ਕੁੱਟ ਦੇ ਮਾਂ ਦਾ, ਮਾਂ ਨੂੰ ਮਾਰ ਦੇ, ਫਿਰ ਫਿਰਦੇ ਰਹੇ ਹੋ ਇੱਥੇ ਮੌਜ ਨਾਲ ਡੰਡੇ ਵਜਾਉਂਦੇ। ਆ ਜਿਹੜੇ ਸੋਡੇ ਵਰਗੇ ਮਾਂਗਰ ਲਾ ਕੇ ਕਰਤੂਤਾਂ ਖੰਡੇ ਆਉਂਦੇ ਨੇ ਘਰ ਆਈ ਪੱਟਦੇ ਨੇ। ਮੰਮੀ ਜੀ ਅਲੂ ਚਾਹ ਪੀ ਲੋ। ਬਸ ਨੀ ਪਿਆ ਤਾਂ ਬੁੱਕਣਾ। ਕੀ ਗੱਲ ਹੋ ਗਈ ਮੰਮੀ, ਐਂ ਕਾਹਤੋਂ ਬੋਲਦੇ ਹੋ ਤੁਸੀਂ? ਹੋ ਗਿਆ ਤੇਰਾ ਕਾਲਜਾ, ਟਿਕੀ ਰਿਹਾ ਕਰ। ਮੰਮੀ ਮੈਂ ਤਾਂ ਕੁਛ ਕਿਹਾ ਹੀ ਨੀ ਤੁਹਾਨੂੰ, ਮੈਂ ਤਾਂ ਤੁਹਾਨੂੰ ਚਾਹ ਫੜਾਉਣ ਆਈ ਸੀਗੀ। ਹਾਂ ਤੈਨੂੰ ਲੋੜ ਕੀ ਹੈ ਕਹਿਣ ਦੀ, ਜੇ ਤੂੰ ਮੇਰਾ ਜੰਮਿਆ ਆਪਦੇ ਮਗਰ ਲਾ ਰੱਖਿਆ ਸਿਖਿਆ ਰੱਖਿਆ ਸਾਰਾ ਕੁਛ, ਤੈਨੂੰ ਬੋਲਣ ਦਾ ਟਾਈਮ ਤਾਂ ਦਿੰਦੇ ਹੀ ਨੀ। ਉਹ ਆਪ ਹੀ ਬਥੇਰਾ ਮੇਰਾ ਬਾਪੂ ਬਣਦਾ, ਮੱਤਾਂ ਦਿੰਦਾ ਮੈਨੂੰ ਉਹ। ਮੰਮੀ ਇਹੋ ਜਿਹੀ ਕੋਈ ਗੱਲ ਨੀ ਹੈਗੀ, ਤੁਸੀਂ ਤਾਂ ਐਂ ਬੇਫਾਲਤੂ ਸੋਚੀ ਜਾਂਦੇ ਹੋ। ਹਾਂ ਮੈਂ ਬੇਫਾਲਤੂ ਸੋਚਦੀ ਹਾਂ, ਤੂੰ ਮੱਤਾਂ ਦੇਵੇਂਗੀ ਮੈਨੂੰ ਜਿਹੜੀ ਲਿਕਲ ਉਧੜ ਕੇ ਆਈ ਹੈ? ਤੂੰ ਸਿਖਾਏਂਗੀ ਮੈਨੂੰ ਬੋਲਣਾ, ਕਿਵੇਂ ਬੋਲਣਾ ਕਿਵੇਂ ਨਾ ਬੋਲਣਾ? ਮਾੜਾ ਮੋਟਾ ਸ਼ਰਮ ਤਾਂ ਮੰਨ ਲਓ ਕਿਸੇ ਪਾਸੇ ਦੀ, ਤੁਹਾਨੂੰ ਤਾਂ ਨਹੀਂ, ਤੁਹਾਡਾ ਦੋਨਾਂ ਦਾ ਨਕੌੜਾ ਵੱਢਿਆ ਗਿਆ। ਤੁਸੀਂ ਤਾਂ ਪਹਿਲਾਂ ਮੇਰਾ ਵੀ ਵੱਢਤਾ ਨੱਕ, ਮੈਨੂੰ ਵੀ ਨੀ ਛੱਡਿਆ ਬੋਲਣ ਜੋ ਕਰਾ। ਨੀ ਕੰਜਰਾਂ ਦੀ ਜਿਹੇ ਜੀ ਤੂੰ ਹੈਗੀ ਸੀ ਹੈਗੀ ਸੀ, ਨੀ ਮੇਰਾ ਜੰਮਿਆ ਕਿਉਂ ਪੱਟਤਾ, ਨੀ ਉਹ ਕਿਉਂ ਵਿਗਾੜਤਾ, ਨੀ ਹਰੇ ਬੂਕਦੀ ਹੈ ਤੇਰੇ ਭਰਾਵਾਂ ਨੂੰ ਪਿੱਟਣਾ, ਤੇਰੇ ਨੂੰ ਬੈਠ ਕੇ ਕਰਤਾ ਤਾਂ ਮੇਰਾ ਪੱਟਤਾ। ਰੋਣ ਸੂਰਤ ਪਤਾ ਨੀ ਕੀ ਕੁਛ ਭਾਲਦੀ ਆ ਇਹ ਉਜੜੇ ਉਖੜਿਆਂ ਦੀ, ਪਤਾ ਨੀ ਕੀ ਦੇਖਿਆ ਇਹਦੇ ਚ। ਆ ਦੇਖ ਲਈ ਗੋਰੀ ਚਾਮੜੀ, ਐਂ ਤਾਂ ਨੀ ਦੇਖਿਆ ਵੀ ਜਿਹੜੀ ਆਪਦੇ ਮਾਂ ਪਿਓ ਨੂੰ ਛੱਡ ਕੇ ਜਾਂਦੀ ਹੈ ਉਹ ਮੇਰੇ ਘਰੇ ਕੀ ਰੰਗ ਲਾਊਗੀ? ਨੀ ਕਲੈਣੀ ਹੈ ਕਲੈਣੀ ਹੈ, ਨੀ ਕੀ ਪਾਇਤ ਨੀ ਮੇਰੇ ਪੁੱਤ ਦੇ ਸਿਰ ਚ। ਮੰਮੀ ਇਹੋ ਜਿਹੀ ਕੋਈ ਗੱਲ ਨੀ ਹੈਗੀ,
ਮੈਂ ਕੁਛ ਵੀ ਨਹੀਂ ਕਰਿਆ ਤੁਹਾਡੇ ਪੁੱਤੇ, ਉਹ ਤਾਂ ਬਸ ਹਾਲਾਤ ਹੀ ਇਹੋ ਜਿਹੇ ਸੀਗੇ। ਹਾਂ ਹਾਲਾਤ ਇਹੋ ਜਿਹੇ ਸੀ, ਨਿਕਲ ਕੇ ਭਾਗ ਜਾ, ਉਹ ਹਾਲਾਤ ਚੰਗੇ ਨੇ ਨਾ ਹੁਣ ਚੰਗੀ ਹੈ। ਕੋਈ ਆਉਂਦਾ ਤੇਰੇ ਮਾਗਰ ਨੀ, ਕਿਸੇ ਨੇ ਤੇਰਾ ਪਤਾ ਕਰਿਆ? ਪਤਾ ਨੀ ਘਰੋਂ ਕੱਢ ਕੇ ਰਾਜੀ ਸੀਗੇ ਕੰਜਰਾ, ਆ ਵਿਹੜਾ ਬੈਠੇ ਵਾਲੇ ਨੇ ਕਿੱਥੇ ਜੰਮੀ ਸੀ ਇਹ ਜੀ ਨੀ? ਆ ਕੁਛ ਕਾਰਨ ਅਸੀਂ ਬੋਦਾ ਵਧਾਉਣਾ ਤੇ ਕਿਸੇ ਨਰ ਚ ਛਾਲ ਮਾਰ ਦਿੰਦੀ, ਕੋਈ ਖੂਹ ਖਾਤਾ ਗੰਦਾ ਕਰ ਦਿੰਦੀ, ਮਰ ਜਾਂਦੀ। ਚੰਗਾ ਸੀ ਤੇਰੇ ਵਰਗੀਆਂ ਨੂੰ ਜੰਮਣ ਤੋਂ, ਤਾਈਆਂ ਡਰਦੇ ਨੇ ਕਲੈਣੀਆਂ ਨੂੰ। ਤੇਰਾ ਵਿਆਹ ਮੈਂ ਧੀਏ ਪੂਰੀ ਠਾਠ ਵਾਠ ਨਾਲ ਕਰੂੰਗਾ, ਸਾਰੀ ਦੁਨੀਆ ਜਿਹੜੀ ਦੇਖਦੀ ਰਹਿ ਜੇ, ਠੀਕ ਹੈ ਨਾ? ਕੋਈ ਫਿਕਰ ਨਾ ਕਰਿਆ ਕਰ ਮੇਰਾ ਪੁੱਤ। ਫਤਿਹ ਬਾਈ, ਆ ਫਤਿਹ ਬਾਈ, ਆ ਕੀ ਹੋ ਗਿਆ ਤੈਨੂੰ? ਫਤਿਹ ਬਾਈ ਸਾਲਾ, ਕੋਈ ਮਗਰ ਪੈ ਗਿਆ ਤੇਰੇ? ਓਏ ਬੋਲ ਵੀ ਪਿਆ, ਕੀ ਹੋ ਗਿਆ? ਗੱਲ ਕੀ ਹੈ ਦੱਸਦਾ ਯਾਰ, ਹੁੰਦਾ ਨੀ ਲੜਿਆ ਕਿਸੇ ਨਾਲ? ਉਹ ਨਹੀਂ ਲੜਿਆ ਯਾਰ। ਫਿਰ ਹੋਰ ਗੱਲ ਕੀ ਹੈ ਯਾਰ, ਦੱਸ ਦੇ। ਦੱਸਦਾ, ਸਾਹ ਤਾਂ ਲੈਣੇ ਯਾਰ, ਇੱਥੇ ਸਾਲਾ ਮੇਰੇ ਸਾਹ ਕੱਢੇ ਪਏ ਨੇ। ਉਹ ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਗੱਲ ਹੋ ਗਈ। ਕਿਹੜੀ ਗੱਲ, ਕੀ ਹੋ ਗਿਆ? ਓਏ ਆਹੀ ਪਰਜਾਈ ਵਾਲੀ, ਪਤਾ ਲੱਗ ਗਿਆ? ਹਾਂ, ਜਿਹਦੇ ਤੂੰ ਮਗਰ ਮਗਰ ਫਿਰਦਾ ਸੀ ਸਾਰੇ ਦਿਨ। ਕੌਣ ਹੈ? ਕੌਣ ਕੀ ਆ? ਉਹੀ ਆ ਆਪਣਾ ਸ਼ਰੀਕ ਬਾਬਾ। ਬਾਬਿਆ, ਇਹ ਤੂੰ ਚੰਗੀ ਨਹੀਂ ਕੀਤੀ, ਤੇਰੀ ਗੱਲ ਪੱਕੀ ਹੈ? ਮੈਂ ਆਪਣੀ ਇਹਨਾਂ ਅੱਖਾਂ ਨਾਲ ਦੇਖਿਆ ਬਾਈ, ਉਹਦੇ ਘਰੇ ਬੈਠੀ ਆ ਉਹ, ਆਂਢ ਗਵਾਂਢ ਚ ਵੀ ਪਤਾ ਕਰਿਆ। ਆ ਤਾਂ ਨਾ, ਇਹ ਤਾਂ ਮੈਨੂੰ ਐਂ ਲੱਗਦਾ ਸਾਲਦੇ ਨੇ ਨਾ ਜਾਣ ਬੁੱਝ ਕੇ ਬੈਰ ਕੱਢਿਆ। ਕਰ ਗਿਆ ਨਾ ਫਿਰ ਉਹੀ ਸਾਲਾਂ ਪੁਰਾਣੀ ਚੱਲੀ ਆਈ ਰੀਤ, ਹੁਣ ਪਗਾਉਣ ਦਾ ਟਾਈਮ ਆ ਗਿਆ। ਉਹ ਕਿਵੇਂ ਬਾਈ? ਇਹ ਤਾਂ ਸ਼ਰੀਕਾਂ ਨੇ ਭਾਜੀ ਪਾਈ ਹੈ, ਫਿਰ ਮੋੜਨੀ ਤਾਂ ਬਣਦੀ ਹੈ। ਮੈਂ ਸਮਝ ਨਹੀਂ ਬਾਈ। ਕੋਈ ਨਾ, ਸਮਝ ਜਾਏਗਾ। ਇਹ ਤਾਂ ਉਹਨੇ ਪੁਰਾਣੇ ਜ਼ਖਮ ਚੇੜ ਲਏ, ਤੂੰ ਬਸ ਐਂ ਸਮਝ ਲੈ ਵੀ ਸੱਪ ਦੀ ਖੁੱਡ ਚ ਹੱਥ ਪਾ ਲਿਆ ਉਹਨੇ। ਪਹਿਲਾਂ ਤਾਂ ਇਕੱਲਾ ਜ਼ਮੀਨ ਦਾ ਹੀ ਰੌਲਾ ਸੀ, ਹੁਣ ਵਿੱਚ ਜਨਾਨੀ ਵੀ ਆ ਗਈ, ਹੁਣ ਦੇਖੀ ਬਣਦਾ ਕੀ ਹੈ। ਹਾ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